वैसे शिवजोत जी ना इंसाफी नहीं हो रही, ये वो कल्ले ने। हाँ जी देखो, जे तो मैं जीत गया फिर तो मैं छा जाना भी देखा मैं। तो जे मैं हार गया फिर मैं कह देना मैं तो कल्ला सी। गलत जवाब। इथियोपिया। सही जवाब। फ्रांस में तो है नहीं आप पता थी। तुसी दबे ही नहीं। तो मैं वेट कर रहा सी जो तो ऑप्शन दो एक रह जाए उदो दबो। शिवजोत, नेहा पवार, शरण कौर, प्रभ गरेवाल ते महनाज। की हाल चाल ने तुहाडे सारयां दे? सब तो पहला तां कांग्रेचुलेशंस, चिड़िया का चंबा रिलीज होने जा रही है। थैंक यू सो मच। तो सारे नू ईगरली वेट है, पर अज असी ये चिड़िया के चंबे तो कुछ वखरा ही करवाने वाले हैं। ओके, एक्साइटेड। बहुत एक्साइटेड। तैयारी है पूरी थोड़ी? पूरी। जो जी ट्राई कर दे। मैं तुम्हें सारे नू रिक्वेस्ट कर दी कि प्लीज तुम जाके साडे लाल महाराज जी के मूहरे अपनी परमिशन ले सकते हो। सब तो पहला तो मैं तुहानू शो दे फॉरमैट नाल इंट्रोड्यूस करवा दिंदी हां। साडा शो दा फॉरमैट की आ, तुहानू इस पूरे शो च टोटल 20 क्वेश्चन पूछे जाणगे। पहले 8 सवाल 5 पॉइंट्स दे, दूसरे 8 सवाल 10 पॉइंट्स दे, ते अखीरले 4 सवाल 20 पॉइंट्स दे। ठीक है जी। ते हुण साडे शो दे रूल्स, इस शो दे विच टोटल 4 रूल्स ने। पहला रूल, आंसर देण लई बजर दबना कंपलसरी है। शो दा दूसरा रूल, जिहड़ा पहला बजर दबेगा सब तो पहला उही जवाब देगा। शो का तीसरा रूल, इस शो च सिर्फ दो ही मौके दिए जाएंगे, पहला मौका जो पहला बजर दबाएगा, दूसरा मौका जो सैकेंड से बजर दबाएगा। तो शो का अखीरला ते चौथा रूल, मेरा सवाल खत्म होने तो पहला जे कोई भी बजर दबदा तो उस टाइम उस सवाल चो आउट हो जाएगा। ठीक है जी। ज़्यादा एक्साइटमेंट चाह के जो तुम बजर दब दें हो तो मौका गवा सकते हो तुम पॉइंट्स जीतने का। ठीक है जी, करिए गेम शुरू। फिर सब तो पहला साडा नॉन फिल्मी राउंड। ठीक है जी, एदे च तुहानू 8 सवाल पूछे जाएंगे, 5 पॉइंट्स ईच। वैसे शिवजोत जी नाल इंसाफी नहीं हो रही, की वो कल्ले ने? हाँ जी देखो, जे तो मैं जीत गया फिर तो मैं छा जाना भी देखा। तो जे मैं हार गया फिर मैं कह देना मैं तो कल्ला सी। मतलब दोहे सेफ साइड ने, दोनों मेरे को सेफ साइड ने, सो मैं बिंदास खेलना। बिंदास आपां बिना किसी टेंशन दे दबा दबा के खेलना है ये बजर। ठीक है जी, ते इसे दे नाल ए रिया तुहाडा पहला सवाल, केड़ा देश है जिथे रात दे 12 बजे सनराइज हुंदा है? ते तुहाडे ऑप्शंस ने डेनमार्क, फिनलैंड या फिर नॉर्वे। नॉर्वे। आई सेड नॉर, आई प्रेस द बटन देन आई सेड, क्योंकि मैं हूं हां आई प्रेस द बटन। पहला तुसी आंसर करते हो? नहीं, मैं प्रेस करके बोल रहा हूं पूरा, इस करके काली च नहीं पता लगता कई बार बजर दब के काफी ज्यादा फुर्ती दिखाई। वेरी गुड शरण जी, तुहाडी टीम नूं 5 पॉइंट्स मिल चुके। ते एरिया तोड़ा अगला सवाल, इंडिया दे किस स्टेट च पिंक बनाना पाए जाते हैं? तोड़े ऑप्शंस ने असम, केरला या फिर सिक्किम। आई थिंक केरला। गलत जवाब। सेकंड बजर असम। सही जवाब। 5 पॉइंट ए भी लगे ने। ऑप्शन दो रह गए सी। ए शो दे विच कोई नेगेटिव मार्किंग नहीं हैगी, ता तुसी ऑटोमेटिकली जदों आंसर पास होएगा तो पूरे पॉइंट्स मिलेंगे। इस बार मौके ते ता नहीं बना लिया सी पिंक पिंक देख के। नहीं नहीं नहीं। अगला सवाल शिवजोत जी, तुहाडे वल्लों मैं एक्सपेक्ट कर रही हां कि हुण बजर तुसी दबोगे। नहीं, एक्चुअली ओ चांस दे रहे हैं सानू चिड़िया ने। दिस इज द पॉइंट, तुसी समझे नहीं। चलो ठीक है जी, मान लेने आ। अगला सवाल, केड़ी इंडियन स्टेट दे विच डॉग टेंपल है? तुहाडे ऑप्शंस ने उत्तर प्रदेश, महाराष्ट्र या कर्नाटक। महाराष्ट्र। गलत जवाब। कर्नाटक। उत्तर प्रदेश। गलत जवाब। कर्नाटक। हुण तिन्हां दे बराबर पॉइंट्स हो चुके ने। इह रिहा तुहाडा चौथा सवाल, केड़ी कंट्री दे कैलेंडर च 13 मंथ ने? तुहाडे ऑप्शंस ने
स्वीडन फ्रांस या इथियोपिया? स्वीडन स्वीडन गलत जवाब शिवजो जी अगे जा रहे हो वेरी गुड अच्छा शिवजो हां जी ते हुण ਇਹਦੇ 'ਚ ਤੁਹਾਨੂੰ ਇੱਕ ਕਲਰ ਦਿਖਾਇਆ ਜਾਊਗਾ ਓਕੇ ਉਸ ਕਲਰ ਦੇ ਤੁਸੀਂ ਪੰਜ ਨੈਚੁਰਲ ਆਬਜੈਕਟ ਦੱਸਣੇ ਨੇ 30 ਸੈਕਿੰਡ ਦੇ ਵਿੱਚ ਬਟ ਇਹਦੇ ਵਿੱਚ ਜਿਹੜਾ ਫਸਟ ਤੇ ਬਜ਼ਰ ਦਬਾਊਗਾ ਸਿਰਫ ਉਹਨੂੰ ਹੀ ਚਾਂਸ ਦਿੱਤਾ ਜਾਊਗਾ ਇਹ ਦੇ ਵਿੱਚ ਅੱਗੇ ਪਾਸ ਹੋ ਨਹੀਂ ਹੋਊਗਾ ਤੇ ਇਹ ਰਿਹਾ ਤੁਹਾਡਾ ਕਲਰ ਬਜ਼ਰ ਦਬ ਕੇ ਜਵਾਬ ਦੇਣਾ ਹੈ ਅੱਛਾ ਆ ਗਿਆ ਕਲਰ ਹਾਂਜੀ ਗ੍ਰੀਨ ਹਾਂਜੀ ਸਿਰਫ ਤੁਸੀਂ ਜਵਾਬ ਦੋਗੇ ਤੁਹਾਡਾ ਟਾਈਮ ਸ਼ੁਰੂ ਹੋ ਚੁੱਕਿਆ ਹੈ ਗ੍ਰੀਨ ਕਲਰ ਸਬਜ਼ੀ ਵੈਜੀਟੇਬਲਸ ਕਿਊਕੰਬਰ ਲੌਕੀ ਭਿੰਡੀ ਗਿਆ ਟੀਟੇ ਕਾ ਵੈਜੀਟੇਬਲਸ ਤੇ ਕੁਝ ਆ ਗਏ ਵੈਜੀਟੇਬਲ ਤਾਂ ਸਾਰੇ ਇੱਕੋ ਸਾਰੇ ਗ੍ਰੀਨ ਹੋ ਗਏ ਨਾ ਹਾਲ ਤਾਂ ਪੰਜ ਗ੍ਰਾਸ ਗ੍ਰਾਸ ਰਸ ਕੇ ਗ੍ਰਾਸ ਗ੍ਰਾਸ ਉਹ ਬਿਲਕੁਲ ਸਹੀ ਹੈ एलीफेंट दे किन्ने टीथ हुंदे तुहाडे ऑप्शंस ने 2 16 या फिर 26 गलत जवाब छब्बी गेड़ा दे के भी बजर दबना है ना भी तुसी दब सकते हो पता गलत जवाब मिलेगा जेड़ा भी सही जवाब देगा सारा मेरे खाते ओके हां ये भी इनक बर्थडे गर्ल ही हो सकता है ना चलो जी हुन अगला सवाल तोड़ा एरिया एक ओल यानी कि उल्लू अपनी गर्दन किन्ने डिग्री तक रोटेट कर सकता है तोड़े ऑप्शंस ने ਪਹਿਲਾ ਬਜ਼ਰ ਉਹਨੇ ਦੱਬਿਆ ਫਿਰ ਤੁਸੀਂ ਦੱਬਿਆ ਪਹਿਲਾ ਸ਼ਿਵਜੋਤ ਜੀ ਨੇ ਦੱਬਿਆ ਫਿਰ ਨਹੀਂ ਨਹੀਂ ਤੁਸੀਂ ਕਰੋ ਓਏ ਸ਼ਿਵਜੋਤ ਜੀ ਨਹੀਂ ਫਿਰ ਤੁਸੀਂ ਹੀ ਜਵਾਬ ਦੋਗੇ ਤੇ ਤੁਹਾਡੇ ਆਪਸ਼ਨਸ ਨੇ 180 ਡਿਗਰੀ 270 ਡਿਗਰੀ ਜਾਂ ਫਿਰ 360 ਡਿਗਰੀ ਗਲਤ ਜਵਾਬ ਹਾਂਜੀ 270 ਨਹੀਂ ਸੈਕਿੰਡ ਤੇ ਬਜ਼ਰ ਕਿਨੇ ਦੱਬਿਆ ਸੀਗਾ ਨਹੀਂ ਹਾਂਜੀ ਬਟ ਮੈਂ ਵੀ 360 ਬੋਲਿਆ ਬਟ ਠੀਕ ਹੈ 180 गलत जवाब ऐसे पहले ही 270 सही जवाब मेजर वैसे नॉर्मली ऐसे 360 जेड़ा उल्लू है दोनों साइड अपनी 135 डिग्री गर्दन घुमा सकता है तो टोटल मिला के 270 बनता है तो 360 वाला वो सही नहीं है वो जस्ट एक मिथ है ऐसे देना 360 होने पर रात को घुमाता ना मेड नहीं पाउंदे वेरी गुड 5 पॉइंट्स ऐसे दे नाल ही इस राउंड का लास्ट क्वेश्चन वो होएगा स्क्रीन पे एदे विच तुहानू एक डिश दिखाई जाऊगी ठीक है एदे विच तुहानू एक डिश दिखाई जाऊगी उस डिश ते तुसी 5 इंग्रेडिएंट दसने ने जो किन्ना नू मिला के डिश बनती है ते ओदे लई भी सेम रूल है कि सिर्फ एक ही जने नू चांस मिलूगा ते 30 सैकेंड दे विच विच जवाब देना है ते तुहाडा ओह डिश है पहला शरण जी ने दबिया हाँ जी Red, onion, capsicum, cheese, mayonnaise, and the cheese, cucumber. Okay. Very good. ऐसे दे नाली 5 points more. बादे का लो उदा भी पूरे जज्बे चाहिए भाई। इन्होंने सैंडविच ही कटाएंगे आज केक दीजिए यार। बाय। यही ले जाओ। और है ना? ते हुन मैं अनाउंस करने लगी हाँ साढ़े नॉन फिल्मी राउंड दे पॉइंट्स। ते पॉइंट्स कुछ इस तरह ने साड़ी गुलाबी जी
शरण जी 20 पॉइंट्स के नाल सब तो अगे चल रही है। शिवजो जी 10 पॉइंट्स, प्रभकर वास्ते नाल जी 10 पॉइंट्स, बराबरी ते है तुहाडा मुकाबला, बराबर टाई हो रहा है। ते हाथ मिलाउन दे बजाय मैं चाहूंगी तुसी बजर दबाओ, पहला जवाब दो। पहला मैं दे रहा हूं, मैं तीन बारी तक ऐसे दे नाल ही तुहानू एक भी पॉइंट मैं नहीं दे सकती। अच्छा हुण थोड़ा मूवी बारे गल कर लिए। ओके, चिड़िया दा चंबा 13 अक्टूबर नू रिलीज़ होण जा रही है। जिवें दी इह कहानी जे आपां देखी है ना फिल्म दी, ਤਾਂ ਇਹ ਆਪਣੇ ਆਪ 'ਚ ਇੱਕ ਸੁਪਨਾ ਪੂਰਾ ਹੋਣ ਵਾਲੀ ਗੱਲ ਹੈ ਕਿ ਇਹੋ ਜਿਹੀ ਫਿਲਮ ਦਾ ਹਿੱਸਾ ਬਣਨਾ, ਤੁਹਾਡੇ ਲਈ ਇਹ ਕੀ ਹੈ? ਪ੍ਰਭ ਜੀ ਤੁਹਾਡੇ ਤੋਂ ਮੈਂ ਸ਼ੁਰੂ ਕਰਨਾ ਚਾਹੁੰਦੀ। ਜਦੋਂ ਇਹ ਪੰਮ ਸਕ੍ਰਿਪਟ ਮਿਲੀ ਸੀ ਤਾਂ ਮੈਂ ਬਹੁਤ ਜ਼ਿਆਦਾ ਐਕਸਾਈਟਡ ਸੀ, ਇੱਕ ਤਾਂ ਕਿਉਂਕਿ ਫੀਮੇਲ ਓਰੀਐਂਟਡ ਇਹ ਹੈਗਾ ਸਾਨੂੰ ਸਬਜੈਕਟ ਕਿ ਕੁੜੀਆਂ ਦੇ ਹੱਕ ਵਿੱਚ ਜੋ ਵੀ ਅੱਜ ਤੱਕ ਸਬਜੈਕਟ ਆਏ ਨੇ ਕਿ ਬਹੁਤ ਵਧੀਆ ਗਏ, ਜਿੱਦਾਂ ਕਲੀ ਜੋਟਾ ਆਈ ਸੀ। ਹਾਂਜੀ, ਅਤੇ ਉਸ ਤੋਂ ਬਾਅਦ ਇਹ ਪ੍ਰੋਜੈਕਟ ਜੋ ਮੈਨੂੰ ਮਿਲਿਆ ਅਤੇ ਮੈਂ ਬਹੁਤ ਐਕਸਾਈਟਡ ਸੀਗੀ ਅਤੇ ਮੈਂ ਬਸ ਸਕ੍ਰਿਪਟ ਸੁਣ ਕੇ ਨਾਲ ਹੀ ਹਾਂ ਕਰਤੀ ਸੀ। ਮੇਰੀ ਤਾਂ ਡੈਬਿਊ ਫਿਲਮ ਹੈ ਅਤੇ ਜਿਵੇਂ ਤੁਸੀਂ ਕਿਹਾ ਕਿ ਇਟਸ ਅ ਡ੍ਰੀਮ ਕਮ ਟਰੂ, ਅਤੇ ਡੈਬਿਊ ਫਿਲਮ ਇੱਦਾਂ ਦੀ ਫੀਮੇਲ ਓਰੀਐਂਟਡ ਮਿਲਣੀ ਅਤੇ ਉਹ ਵੀ ਇੰਨੀ ਤਕੜੀ ਸਕ੍ਰਿਪਟ ਨਾਲ, ਅਤੇ ਉਹ ਮੇਰੇ ਲਈ ਬਹੁਤ ਬਹੁਤ ਲੱਕੀ ਗੱਲ ਹੈ ਅਤੇ ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਇਸ ਟੀਮ ਦਾ ਪਾਰਟ ਹੋਣ 'ਚ। ਅਤੇ ਮੈਨੂੰ ਬਹੁਤ ਉਮੀਦਾਂ ਕਿ ਸਾਡੀ ਆਡੀਅੰਸ ਪੂਰੀ ਸਪੋਰਟ ਕਰੂਗੀ ਸਾਡੀ ਫਿਲਮ। ਸਿੱਖਜੋਤ ਜੀ ਮੇਰੀ ਵੀ ਡੈਬਿਊ ਫਿਲਮ ਹੈ, ਸੋ ਆਬਵੀਅਸਲੀ ਡ੍ਰੀਮ ਕਮ ਟਰੂ ਲਾਈਫ। ਤੁਹਾਡਾ ਬਹੁਤ ਬਿੰਦਾਸ ਰੋਲ ਹੈ ਇਹਦੇ 'ਚ ਦੇਖਣ ਨੂੰ ਮਿਲ ਰਿਹਾ, ਸਪੈਸ਼ਲੀ ਜਿਹੜਾ ਟ੍ਰੇਲਰ ਦੇ ਵਿੱਚ ਡਾਇਲੋਗ ਹੈ ਡੈਫੀਨੇਟਲੀ ਉਹ ਸ਼ੁਰੂ ਹੁੰਦਾ ਅਤੇ ਮਤਲਬ ਹਰ ਇੱਕ ਵਰਡ ਦੇ ਨਾਲ ਰੋਂਗਟੇ ਖੜੇ ਹੁੰਦੇ ਆ। ਥੈਂਕ ਯੂ ਐਂਡ ਥੈਂਕ ਯੂ। ਬਸ ਉਸੇ ਕਰਕੇ ਫਿਲਮ ਚੂਜ਼ ਕੀਤੀ ਕਿ ਮੇਰਾ ਹਮੇਸ਼ਾ ਤੋਂ ਹੀ ਸੀ ਕਿ ਜੇ ਡੈਬਿਊ ਕਰਨਾ ਤਾਂ ਮੈਂ ਐਟਲੀਸਟ ਕਾਮੇਡੀ ਤੋਂ ਨਾ ਕਰਾਂ, ਕੋਈ ਦਮਦਾਰ ਸੀਰੀਅਸ ਟਾਈਪਸ ਰੋਲ ਹੋਵੇ ਅਤੇ ਉਹੀ ਕਰੈਕਟਰ ਮੈਨੂੰ ਮਿਲਿਆ। ਆਈ ਥਿੰਕ ਤੁਹਾਡੀ ਪਰਸਨੈਲਿਟੀ ਵੀ ਇਹੋ ਜਿਹੇ ਕਰੈਕਟਰ 'ਤੇ ਜ਼ਿਆਦਾ ਟੁੱਕਦੀ ਹੈ ਐਜ਼ ਕੰਪੇਅਰ ਟੂ ਕਾਮੇਡੀ। ਹਾਂਜੀ ਕਹਿ ਸਕਦੇ ਆ, ਬਟ ਮੈਂ ਮਿਊਜ਼ਿਕ ਇੱਦਾਂ ਦਾ ਨਹੀਂ ਕੀਤਾ ਸੀਗਾ, ਸੋ ਇੱਕ ਉਹ ਵੀ ਇੱਕ ਵੱਖਰਾ ਰੰਗ ਦੇਖਣ ਨੂੰ ਮਿਲੂਗਾ। ਅਸੀਂ ਬਹੁਤ ਐਕਸਾਈਟਡ ਵੇਟ ਕਰ ਰਹੇ ਹਾਂ ਬੇਸਬਰੀ ਦੇ ਨਾਲ ਕਿ ਕਦੋਂ ਇਹ ਫਿਲਮ ਸਿਨੇਮਾ ਘਰਾਂ 'ਚ ਰਿਲੀਜ਼ ਹੋ ਗਈ ਅਤੇ ਅਸੀਂ ਸਾਰੇ ਦੇਖਣ ਵਾਲੇ। ਸ਼ਰਨ ਜੀ ਮੈਂ ਤਾਂ ਬਹੁਤ ਐਕਸਾਈਟਡ, ਬਿਕੋਜ਼ ਜਦੋਂ ਮੈਨੂੰ ਪ੍ਰੇਮ ਜੀ ਨੇ ਸਟੋਰੀ ਦੱਸੀ ਸੀ ਉਸ ਤੋਂ ਪਹਿਲਾਂ ਹੀ 3-4 ਮਹੀਨੇ ਇਹੀ ਕਰੈਕਟਰ ਮੈਂ ਇਮੈਜਿਨ ਕਰ ਰਹੀ ਸੀ, ਉਹ ਜਦੋਂ ਕੋਈ ਚੀਜ਼ ਇਮੈਜਿਨ ਕਰਦੇ ਮੈਨੀਫੈਸਟ ਕਰਦੇ ਹੋ ਉਹ ਹਕੀਕਤ ਹੋ ਹੀ ਜਾਂਦਾ ਹੈ, ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ। ਆਮ ਸੋ ਐਕਸਾਈਟਡ। ਨੇਹਾ ਤੁਹਾਡੇ ਲਈ ਕਿਵੇਂ ਸੀ? ਮੇਰੇ ਲਈ ਬਹੁਤ ਮੇਰੇ ਦਿਲ ਦੇ ਕਰੀਬ ਪ੍ਰੋਜੈਕਟ ਹੈ, ਬਿਕੋਜ਼ ਇਸ ਤੋਂ ਪਹਿਲਾਂ ਮੈਂ ਕੈਟ ਕੀਤਾ ਸੀਗਾ, ਮਤਲਬ ਉਹ ਕਰਨ ਤੋਂ ਬਾਅਦ ਮੈਨੂੰ ਇੱਦਾਂ ਲੱਗ ਰਿਹਾ ਹੈ ਅੱਜ ਮੈਂ ਪੰਜਾਬੀ ਇੰਡਸਟਰੀ 'ਚ ਇੱਦਾਂ ਦਾ ਮਤਲਬ ਆਈ ਕੈਨ ਕੰਪੇਅਰ ਕਿ ਇੱਦਾਂ ਦਾ ਪ੍ਰੋਜੈਕਟ ਕਰ ਰਹੀ ਹਾਂ ਜੋ ਜਿਹਦਾ ਕੰਟੈਂਟ ਇੰਨਾ ਸਟਰੋਂਗ ਹੈ ਔਰ ਇਹ ਕੈਰੈਕਟਰ ਮੇਰੇ ਦਿਲ ਦੇ ਨਜ਼ਦੀਕ ਰਹੇਗਾ ਹਮੇਸ਼ਾ। ਸੋ ਇਟਸ ਲਾਈਕ ਮਤਲਬ ਬਹੁਤ ਇਮੋਸ਼ਨਸ ਜੁੜ ਗਏ ਆ ਸਾਡੇ ਇਸ ਪ੍ਰੋਜੈਕਟ ਦੇ ਨਾਲ। ਆਈ ਥਿੰਕ ਸਾਡੇ ਸਾਰਿਆਂ ਦੇ ਦਿਲ ਦੇ ਕਰੀਬ ਰਹੂਗਾ ਸਾਡਾ ਆਪਣਾ ਕੈਰੈਕਟਰ ਵੀ, ਸਭ ਦੇ ਆਪਣੇ ਆਪਣੇ ਕੈਰੈਕਟਰ ਇਹਦੇ ਵਿੱਚ। ਹਾਂ, ਅਤੇ ਮੇਰਾ ਇਹ ਮੰਨਣਾ ਸਿਰਫ ਟ੍ਰੇਲਰ ਦੇਖਣ ਤੋਂ ਬਾਅਦ ਹੀ, ਜਿਵੇਂ ਕਿ ਤੁਹਾਡੀ ਐਂਟਰੀ ਤੋਂ ਪਹਿਲਾਂ ਮੈਂ ਕਿਹਾ ਸੀ ਕਿ ਇਹ ਅਜਿਹੀ ਕਹਾਣੀ ਹੈ ਜਿਹਨੇ ਪੂਰੀ ਪੰਜਾਬੀ ਇੰਡਸਟਰੀ ਨੂੰ ਇੱਕ ਨਵਾਂ ਮੋੜ ਦੇਣਾ, ਚਾਹੇ ਉਹ ਕਿਰਦਾਰਾਂ ਦੇ ਤੌਰ 'ਤੇ ਹੋਵੇ ਜਾਂ ਫਿਰ ਫਿਲਮ ਦੀ ਕਹਾਣੀ ਦੇ ਤੌਰ 'ਤੇ। ਤਾਂ ਅਸੀਂ ਬਹੁਤ ਪੋਜ਼ਿਟਿਵ ਚੇਂਜ ਐਕਸਪੈਕਟ ਕਰ ਰਹੇ ਹਾਂ ਅਤੇ ਕੋਂਗਰੈਚੁਲੇਸ਼ਨਸ ਐਂਡ ਆਲ ਦੀ ਵੈਰੀ ਬੈਸਟ ਟੂ ਆਲ ਆਫ ਯੂ। ਅਤੇ ਇਸੇ ਦੇ ਨਾਲ ਆਪਾਂ ਵੱਧਦੇ ਹਾਂ ਸਾਡੇ ਅਗਲੇ ਰਾਊਂਡ ਵੱਲ। ਹੁਣ ਹੈ ਮੇਰਾ ਫੇਵਰੇਟ ਰਾਊਂਡ, ਇਹ ਹੈ ਜੀ ਬੋਨਸ ਰਾਊਂਡ। ਇਹਦੇ 'ਚ ਪਹਿਲਾਂ ਤੁਸੀਂ ਆਪਸੀ ਸਹਿਮਤੀ ਨਾਲ ਡਿਸਾਈਡ ਕਰ ਲਓ ਵੀ ਕਰਨਾ ਚਾਹੁੰਦੇ ਹੋ ਕਿ ਨਹੀਂ। ਡੈਫੀਨੇਟਲੀ, ਕਿਉਂਕਿ ਇਹ ਸਿਰਫ ਇੱਕ ਰਾਊਂਡ, ਇਹ ਟਾਸਕ ਕੰਪਲੀਟ ਕਰਕੇ ਤੁਹਾਨੂੰ ਸਿੱਧਾ 30 ਪੁਆਇੰਟਸ ਮਿਲਣਗੇ। ਸਿੱਧਾ ਜੰਪ ਮਾਰ ਦਿਓ ਸਰਜੋਤ ਜੀ, ਤੁਹਾਡੇ ਤੋਂ ਮੈਨੂੰ ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਨੇ। ਨਰਵਸ ਨਾ ਕਰੋ। ਠੀਕ ਹੈ ਜੀ, ਮੈਂ ਸਾਰਿਆਂ ਤੋਂ ਬਹੁਤ ਜ਼ਿਆਦਾ ਐਕਸਪੈਕਟੇਸ਼ਨ। ਠੀਕ ਹੈ, ਅਤੇ ਹੁਣ ਮੈਂ ਤੁਹਾਨੂੰ ਟਾਸਕ ਸਮਝਾ ਦਿੰਦੀ ਹਾਂ, ਇਹਦੇ ਲਈ ਵੀ ਤੁਹਾਨੂੰ 30 ਸੈਕਿੰਡਸ ਦਾ ਟਾਈਮ ਮਿਲੂ। ਓਕੇ, ਤੁਸੀਂ ਜੇ ਇੱਕ ਇੱਕ ਪਰਸਨ ਕਰਨਾ ਚਾਹੁੰਦਾ ਇਹ ਟਾਸਕ ਤਾਂ ਵੀ ਤੁਹਾਡੀ ਵਿਸ਼ ਹੈ, ਕਿਉਂਕਿ ਤੁਹਾਡੀ ਦੋ ਦੋ ਜਣੇ ਸਿੰਗਲ ਸਿੰਗਲ ਪਰਸਨ 30-30। ਹਾਂ, ਸਿੰਗਲ ਸਿੰਗਲ ਵੀ ਕਰ ਸਕਦੇ ਹੋ, ਬਟ ਜੇ ਡਬਲ ਖੇਡੋਗੇ ਤਾਂ ਹਾਂ ਤਾਂ ਫਿਰ 60 ਹੋ ਸਕਦਾ ਹੈ ਨਾ। ਨਹੀਂ, ਮਿਲਣੇ ਟੋਟਲ 30 ਹੈ, ਪੁਆਇੰਟਸ ਓਨਲੀ ਰਹਿਣਗੇ ਪਰ ਇਹ ਕਿ ਤੁਹਾਡਾ ਟਾਸਕ ਜਲਦੀ ਕੰਪਲੀਟ ਹੋ ਸਕਦਾ। ਓਕੇ, ਠੀਕ ਹੈ ਜੀ, ਤੇ ਟਾਸਕ ਹੈ ਸਭ ਤੋਂ ਪਹਿਲਾਂ ਜਿਹੜਾ ਵੀ ਬੰਦਾ ਫੋਨ ਕਰਕੇ ਆਪਦੇ ਕਿਸੇ ਫੈਮਿਲੀ ਤੋਂ ਫਰੈਂਡ ਤੋਂ ਉਹਨਾਂ ਦੇ ਮੂੰਹੋਂ ਟਾਈਮ ਟਾਈਮ ਦੀ ਗੱਲ ਬੁਲਵਾਉਣਾ ਹੈ ਸਭ ਤੋਂ ਪਹਿਲਾਂ, ਤੇ ਜਿਹੜਾ ਇਹ ਟਾਸਕ ਕੰਪਲੀਟ ਕਰੂਗਾ ਉਹਨੂੰ 30 ਪੁਆਇੰਟਸ ਮਿਲਣਗੇ। ਤੇ ਤੁਹਾਡਾ ਟਾਈਮ ਸ਼ੁਰੂ ਹੁੰਦਾ ਹੈ ਨਾਓ, ਮਤਲਬ ਟਾਈਮ ਦੀ ਟਾਈਮ ਟਾਈਮ ਦੀ ਗੱਲ ਬੁਲਵਾਉਣੀ। ਹੈਲੋ ਮੰਮਾ, ਟਾਈਮ ਟਾਈਮ ਦੀ ਗੱਲ ਬੋਲੋ, ਮੈਂ ਪ੍ਰੋਮੋਸ਼ਨਸ 'ਤੇ ਆਈ ਹਾਂ, ਬਸ ਬੋਲੋ ਟਾਈਮ ਟਾਈਮ ਦੀ ਗੱਲ। ਚੱਕਣਾ ਟਾਈਮ ਟਾਈਮ ਦੀ ਗੱਲ। ਓਕੇ ਮੰਮਾ, ਵੈਰੀ ਗੁੱਡ, ਥਿਸ ਇਜ਼ ਦ ਲਾਈਕ ਵੀ ਆਰ ਬਲੈਂਕ ਰਾਈਟ ਨਾਓ ਬਿਕੋਜ਼ ਹੋ ਗਿਆ ਤੁਹਾਡੇ ਲੱਗੇ ਹੀ ਨਹੀਂ ਸੀਗੇ ਅਸੀਂ ਸੋਚ ਰਹੇ ਸੀ।
ਮੈਨੂੰ ਇਹ ਤੁਸੀਂ ਵਾਰੀ ਵਾਰੀ ਨੰਬਰ ਦੇਖਣ ਲੱਗ ਕਿਹਨੂੰ ਲਾਵਾਂਗੇ ਕਿੰਨੇ ਪੁਆਇੰਟਸ ਹੈ 30 ਪੁਆਇੰਟਸ ਵੈਰੀ ਗੁੱਡ ਪਲੀਜ਼ ਕਲੈਪ ਫਾਰ ਨਾਜ਼ਨ ਪ੍ਰਾਪਤ ਕਰੇਵਾਲ ਜੀ 30 ਪੁਆਇੰਟਸ ਦਾ ਸਿੱਧਾ ਜੰਪ ਮਾਰੇ ਤੇ ਤੁਹਾਡੇ ਤੋਂ ਅੱਗੇ ਨਿਕਲ ਚੁੱਕੇ ਨੇ ਇਸੇ ਦੇ ਨਾਲ ਹੀ ਪਲੈਨਿੰਗ ਤਾਂ ਨਹੀਂ ਸੀ ਕਿਉਂਕਿ ਪਤਾ ਸੀ ਨਾ ਕਿ ਫੋਨ ਚੱਕ ਸਮਝ ਹੀ ਨਹੀਂ ਆਇਆ ਪਰ ਕੋਈ ਗੱਲ ਨਹੀਂ ਇੱਥੇ ਹੀ ਘਬਰਾਉਣਾ ਨਹੀਂ ਹੈਗਾ ਅੱਗੇ ਵੀ ਸਾਡੇ ਕੋਲ ਦਮਦਾਰ ਪੁਆਇੰਟਸ ਵਾਲੇ ਸਾਡੇ ਰਾਊਂਡਸ ਬਾਕੀ ਤੇ ਇਸੇ ਦੇ ਨਾਲ ਹੀ 30 ਪੁਆਇੰਟਸ ਲੈਣ ਤੋਂ ਬਾਅਦ ਆਪਾਂ ਵਧਦੇ ਹਾਂ ਸਾਡੇ ਅਗਲੇ ਰਾਊਂਡ ਵੱਲ ਜਿਹਦਾ ਨਾਮ ਹੈ ਬਾਲੀਵੁੱਡ ਕੁਇਜ਼ ਇਹਦੇ ਵਿੱਚ ਵੀ ਤੁਹਾਡੇ ਤੋਂ 8 ਸਵਾਲ ਪੁੱਛੇ ਜਾਣਗੇ ਪਰ ਇਸ ਰਾਊਂਡ ਦੀ ਇਹ ਖਾਸੀਅਤ ਹੈ ਕਿ ਇਹਦੇ ਤੇ ਹਰ ਸਹੀ ਜਵਾਬ ਤੇ ਤੁਹਾਨੂੰ 10 ਪੁਆਇੰਟਸ ਮਿਲਣਗੇ ਠੀਕ ਹੈ ਜੀ ਤੇ ਆਪਾਂ ਸ਼ੁਰੂ ਕਰਦੇ ਹਾਂ ਰਾਊਂਡ ਰੈਡੀ ਹੋ ਯੈਸ ਜੀ ਬਜ਼ਰ ਰਾਊਂਡ ਤਾਂ ਨਹੀਂ ਹੈ ਨਾ ਬਿਲਕੁਲ ਬਜ਼ਰ ਅੱਛਾ ਬਜ਼ਰ ਵੀ ਬਜਾਉਂਦੇ ਬਿਲਕੁਲ ਬਜ਼ਰ ਹੈ ਸ਼ਰਨ ਜੀ ਹਾਂ ਸ਼ਿਵਜੋਤ ਜੀ ਤੁਸੀਂ ਜ਼ਿਆਦਾ ਦੂਰੀ ਬਣਾਈ ਹੋਈ ਹੈ ਹਾਂ ਜੀ ਪਹਿਲਾ ਸਵਾਲ ਇਹਨਾਂ ਚੋਂ ਕਿਹੜੀ ਮੂਵੀ ਅੰਬਰਦੀਪ ਸਿੰਘ ਵੱਲੋਂ ਨਹੀਂ ਲਿਖੀ ਗਈ ਤੁਹਾਡੇ ਆਪਸ਼ਨਸ ਨੇ ਲਵ ਪੰਜਾਬ ਲਾਹੌਰੀਏ ਜਾਂ ਫਿਰ ਨਿੱਕਾ ਜ਼ਲਦਾ ਹਾਂ ਜੀ ਨਿੱਕਾ ਜ਼ਲਦਾ ਨਿੱਕਾ ਪਹਿਲਾ ਉਹਨਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹਾਂ ਜਿਹੜਾ ਪਹਿਲਾਂ ਬਦਲ ਦਬਾਊਗਾ ਮੈਂ ਦੱਸ ਦਿੰਦੀ ਕਿ ਹਾਂ ਉਹ ਜਵਾਬ ਦੇਣਗੇ ਤੇ ਵੈਰੀ ਗੁੱਡ 10 ਪੁਆਇੰਟ ਸਿੱਧਾ ਯੈਸ 10 ਪੁਆਇੰਟ ਵੈਰੀ ਗੁੱਡ ਬਸ ਇਹੀ ਕਰਨੀ ਚਾਹੀਦੀ ਹੈ ਮੈਨੂੰ ਅਗਲਾ ਸਵਾਲ ਕੀ ਹੋ ਗਿਆ ਤੁਸੀਂ ਪਲਾਨ ਚੱਲ ਰਹੀ ਹੈ ਪਲਾਨਿੰਗ ਚੱਲ ਰਹੀ ਹੈ ਪਲਾਨਿੰਗ ਕਰ ਰਹੇ ਅਗਲੇ ਸਵਾਲ ਵਧੀਏ ਯੈਸ ਇਸ ਰਾਊਂਡ ਦਾ ਦੂਸਰਾ ਸਵਾਲ ਗੋਲਕ ਗੁਗਨੀ ਬੈਂਕ ਤੇ ਬਟੂਆ ਮੂਵੀ ਚ ਹਰੀਸ਼ ਵਰਮਾ ਦੇ ਫਾਦਰ ਦਾ ਕਿਰਦਾਰ ਕਿਹਨੇ ਪਲੇ ਕੀਤਾ ਸੀਗਾ ਆਪਸ਼ਨਸ ਤੁਹਾਡੇ ਆਪਸ਼ਨਸ ਨੇ ਬੀਐਨ ਸ਼ਰਮਾ ਸਰਦਾਰ ਸੋਹੀ ਜਾਂ ਫਿਰ ਜਸਵਿੰਦਰ ਭੱਲਾ ਬੀਐਨ ਸ਼ਰਮਾ ਬੀਐਨ ਗਲਤ ਜਵਾਬ ਹਾਂਜੀ ਜਸਵਿੰਦਰ ਭੱਲਾ ਬਿਲਕੁਲ ਸਹੀ ਬਿਲਕੁਲ ਸਹੀ ਜਵਾਬ 10 ਪੁਆਇੰਟਸ ਵੈਰੀ ਗੁੱਡ ਤੇ ਅਗਲਾ ਸਵਾਲ ਇਸੇ ਦੇ ਨਾਲ ਸਰਦਾਰ ਸੋਹੀ ਜੀ ਦਾ ਪੂਰਾ ਨਾਮ ਕੀ ਹੈ ਜਿਹੜੇ ਅਕਸਰ ਫਿਲਮਾਂ 'ਚ ਦੇਖਿਆ ਆਪਾਂ ਅਤੇ ਆਪਸ਼ਨਸ ਨੇ ਪਰਮਜੀਤ ਸਿੰਘ ਸੋਹੀ ਕਰਮਜੀਤ ਸਿੰਘ ਸੋਹੀ ਜਾਂ ਜਰਨੈਲ ਸਿੰਘ ਸੋਹੀ ਆਈ ਪਹਿਲਾਂ ਪਰਮਜੀਤ ਸਿੰਘ ਸੋਹੀ ਬਿਲਕੁਲ ਸਹੀ ਜਵਾਬ ਤੁਸੀਂ ਲਾਈਕ ਤੁਹਾਨੂੰ ਪਤਾ ਸੀ ਕਿ ਨਹੀਂ ਪਤਾ ਸੀ ਪਤਾ ਸੀ ਫਿਰ ਠੀਕ ਵੈਰੀ ਗੁੱਡ 10 ਪੁਆਇੰਟ ਅਗਲਾ ਸਵਾਲ ਜਿੰਮੀ ਸ਼ੇਰਗਿੱਲ ਦੀ ਲੇਟੈਸਟ ਪੰਜਾਬੀ ਮੂਵੀ ਕਿਹੜੀ ਹੈ ਤੇ ਆਪਸ਼ਨਸ ਨੇ ਸ਼ਰੀਕ 2 ਤੂੰ ਹੋਵੇਂ ਮੈਂ ਹੋਵਾਂ ਜਾਂ ਹੀਰੋ ਨਾਮ ਯਾਦ ਰੱਖੀ ਹਾਂਜੀ ਸਰ ਸ਼ਰੀਕ 2 ਗਲਤ ਜਵਾਬ ਲਾਸਟ ਮੂਵੀ ਹੀਰੋ ਨਾਮ ਯਾਦ ਰੱਖੀ ਪੰਜਾਬੀ ਗਲਤ ਜਵਾਬ ਬਸ ਜਿਹੜੀ ਵੀ ਤੀਜੀ ਬਣੀ ਸੀ ਉਹ ਮੂਵੀ ਦਾ ਨਾਮ ਸ਼ਰੀਕ ਨਹੀਂ ਲਾਸਟ ਜਿਹੜੀ ਸੀ ਇੱਕ ਸੀਗੀ ਸ਼ਰੀਕ 2 ਇੱਕ ਸੀ ਤੂੰ ਹੋਵੇਂ ਮੈਂ ਹੋਵਾਂ ਤੂੰ ਹੋਵੇਂ ਮੈਂ ਹੋਵਾਂ ਤੂੰ ਹੋਵੇਂ ਮੈਂ ਹੋਵਾਂ ਨਹੀਂ ਦੋਨਾਂ ਦੇ ਤੂੰ ਹੋਵੇਂ ਮੈਂ ਹੋਵਾਂ ਹੀ ਨਹੀਂ ਸੀ ਤੂੰ ਹੋਵੇਂ ਮੈਂ ਹੋਵਾਂ ਹੀ ਸੀ ਪਹਿਲਾਂ ਬਟ ਤੁਸੀਂ ਗਲਤ ਜਵਾਬ ਦਿੱਤਾ ਨਾ ਯਾਰ ਆਈ ਡੋਨਟ ਮੈਂ ਆਪਣੀ ਸ਼ਰੀਕ 2 ਚ ਸੀਗੀ ਉਹ 20 ਸਾਡੇ ਹੋਗੇ 60 ਪੁਆਇੰਟਸ ਰਿਲੀਜ਼ ਹੋ ਗਿਆ ਬਟ ਮੈਨੂੰ ਪਤਾ ਸੀ ਦੈਟਸ ਵਾਈ ਯੂ ਥੈਂਕ ਯੂ ਇਸ ਲਈ ਸਾਡੇ ਹੋਗੇ 60 ਪੁਆਇੰਟਸ ਸਾਨੂੰ ਮਿਲਦੇ ਆ ਬਟ ਦੋਨਾਂ ਨੇ ਗਲਤ ਜਵਾਬ ਆਟੋਮੈਟਿਕਲੀ ਉਹਨਾਂ ਨੇ ਜਵਾਬ ਦੇਣਾ ਹੀ ਹਾਂ ਸੋ ਨਹੀਂ ਕੈਨਸਲ ਦਿਸ ਪੁਆਇੰਟ ਹਾਂ ਨਹੀਂ ਸਿਰਫ ਦੋ ਹੀ ਮੌਕੇ ਦੇ ਰਿਹਾ ਪਹਿਲਾਂ ਵੀ ਮਿਲਿਆ ਸੀ ਪਹਿਲਾਂ ਵੀ ਮਿਲਿਆ ਸੀ ਇਹਨਾਂ ਨੂੰ ਨਹੀਂ ਮਿਲਿਆ ਥਰਡ ਤੇ ਨਹੀਂ ਮਿਲਿਆ ਥਰਡ ਤੇ ਨਹੀਂ ਥਰਡ ਤੇ ਨਹੀਂ ਦਿੱਤਾ ਓਕੇ ਠੀਕ ਉਹ ਸਿਰਫ ਮੇਰੇ ਲਈ ਹੈ ਕਿਉਂਕਿ ਮੈਂ ਐਕਸੈਪਸ਼ਨਲ ਨਹੀਂ ਪਰ ਇਹ ਰੂਲ ਹੈ ਕਿ ਸਿਰਫ ਦੋ ਹੀ ਮੌਕੇ ਮਿਲਣਗੇ ਪਹਿਲਾਂ ਜਿਹੜਾ ਪਹਿਲਾਂ ਬਜ਼ਰ ਦਬੂਗਾ ਸੈਕੰਡ ਤੇ ਜਿਹੜਾ ਬਜ਼ਰ ਦਬੂਗਾ ਬਟ ਵੈਰੀ ਗੁੱਡ ਆਬਵੀਅਸਲੀ ਥਰਡ ਆਪਸ਼ਨ ਹੀ ਹੋਣਾ ਸੀਗਾ ਜਦੋਂ ਦੋ ਗਲਤ ਜਵਾਬ ਦਿੱਤੇ ਤੇ ਹੁਣ ਰਿਹਾ ਇਸ ਰਾਊਂਡ ਦਾ ਅਗਲਾ ਤੇ ਫਿਫਥ ਕੁਐਸਚਨ ਇਹ ਵੀ ਸਕਰੀਨ ਤੇ ਹੋਏਗਾ ਇਹਦੇ ਵਿੱਚ ਤੁਹਾਨੂੰ ਇੱਕ ਅਲਫਾਬੈਟ ਦਿਖਾਇਆ ਜਾਊਗਾ ਤੇ ਉਸ ਅਲਫਾਬੈਟ ਤੋਂ ਸ਼ੁਰੂ ਹੋਣ ਵਾਲੀਆਂ 5 ਪੰਜਾਬੀ ਮੂਵੀਜ਼ ਤੁਸੀਂ ਦੱਸਣੀਆਂ ਸੇਮ ਰੂਲਸ ਨੇ 30 ਸੈਕਿੰਡ ਦਾ ਟਾਈਮ ਦੋ ਮਿਲੂਗਾ ਤੁਹਾਨੂੰ ਜਵਾਬ ਦੇਣ ਲਈ ਤੇ ਸਿਰਫ ਇੱਕੋ ਹੀ ਟੀਮ ਜਵਾਬ ਦੇ ਸਕਦੀ ਠੀਕ ਹੈ ਜੀ ਇੱਕੋ ਟੀਮ ਹਾਂਜੀ ਜੇ ਉਹ ਜਿਹੜੀ ਵੀ ਬਦਲ ਜਾਵੇ ਫਿਰ ਨੈਕਸਟ ਵਨ ਤੇ ਆਊਗਾ ਨਹੀਂ ਓਕੇ ਨਹੀਂ ਹੋਊਗਾ ਸਿਰਫ ਇੱਕ ਨੂੰ ਹੀ ਚਾਂਸ ਦਿੱਤਾ ਜਾਊਗਾ ਤੇ ਤੁਹਾਡਾ ਉਹ ਅਲਫਾਬੈਟ ਹੈ ਹਾਂਜੀ ਯੋਰ ਟਾਈਮ ਸਟਾਰਟਸ ਨਾਓ ਪੰਜਾਬੀ ਫਿਲਮਾਂ ਦਾ ਨਹੀਂ ਐਮ ਦੇ ਛੇਤੀ ਛੇਤੀ ਇੱਕ ਵੀ ਨਹੀਂ ਆਈ ਮਾਂ ਮੇਰਾ ਨਿੱਕਾ ਜੇ ਹਾਂਜੀ ਮਾਂ ਤੱਕ ਨਾ
बहुत फिल्मा ने मिस्टर एंड मिसेस 400 भी हो गया मुकलावा हो गया मंजे विस्तरे रोशन प्रिंस की डेब्यू मूवी का की नाम से तो ऑप्शंस ने बजर दबाया पहला ऑप्शन नॉटी जट या लगदा इश्क हो गया या फिर इश्क ब्रांडी गलत जवाब लगदा इश्क हो गया सही जवाब बड़े टाइम पर तुक्का लगे नंबर कट रहे हैं सीता बट कोई गल नहीं बर्थ देगा फोटो दिखाई जाएगी ते तुसी उस आर्टिस्ट दे पांच सॉन्ग दसने विद इन 30 सेकंड सेम रूल्स ने भोले भोले वाला भोलेनाथ वाला जो आया बम्बू भोले वाला भोला बाबा भोला बाबा आया है यार कभी हंस हंस के कभी लड़ लड़ के मेरा ही मेरी फिल्म का गाना आवाज था यस जवाब वेरी गुड वेरी गुड मैंने लगता पूरे शो च मैं हूं आज जवाब से वेरी गुड बहुत मैं तो काश मैं एक्स्ट्रा पॉइंट्स इनके जज्बे दे दे रही पर मैं नहीं दे पावांगी 10 पॉइंट्स वेरी गुड मैं प्रेस कर दई मैं तू दस के नहीं जो जी तुसी इथे आए होवो ते असी कोई गाना ना सुनी एदे भी पॉइंट्स मिलने हां देखो गल पॉइंट्स दी आ रही है ओदे पॉइंट्स सानू मिलेंगे देखो बनदे तां है ओदे पॉइंट्स सानू मिलेंगे साडे कर इनी अग बन के हुंदा शिव जोत नू करेज लुकदा ਐਵੇਂ ਤਾਂ ਨੀ ਰਾਹਾਂ ਵਿੱਚ ਵਿਚਰੀ ਦਾ ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ ਫਾਇਦਾ ਕੀ ਪਲਾਜ਼ੋ ਪਾ ਕੇ ਕਿਵੇਂ ਦਾ ਡਰੈਸ ਪਾ ਕੇ ਚਾਰ ਗੱਭਰੂ ਹਲਾਕ ਕੀਤੇ ਨਾ ਫਾਇਦਾ ਕੀ ਪਲਾਜ਼ੋ ਪਾ ਕੇ ਨਿਕਲੀ ਦਾ ਥੈਂਕ ਯੂ ਕਾਸ਼ ਇਹ ਗਾਣੇ ਨਾਲ ਮੈਂ ਹੋਰ ਰਿਲੇਟ ਕਰ ਪਾਉਂਦੀ ਮੈਂ ਵੀ ਪਲਾਜ਼ੋ ਪਾਇਆ ਹੁੰਦੀ ਪਰ ਅਨਫੋਰਚੂਨੇਟਲੀ ਉਹ ਤੋਂ ਪਹਿਲਾਂ ਪਹਿਲਾਂ ਇਹ ਜਿੰਨੀਆਂ ਵੀ ਲਾਈਨਾਂ ਸੀ ਸਾਰੀਆਂ ਮੈਂ ਆਪਦੇ ਨਾਲ ਜੋੜ ਲਈਆਂ ਨੇ ਤੇ ਪਲਾਜ਼ੋ ਦੀ ਲਾਈਨ ਨੂੰ ਛੱਡ ਕੇ ਤੇ ਹੁਣ ਵਾਰੀ ਹੈ ਸਾਡੇ ਜੈਕਪੋਟ ਰਾਉਂਡ ਦੀ ਇਸ ਰਾਉਂਡ ਦੇ ਵਿੱਚ ਤੁਹਾਡੇ ਤੋਂ ਪੁੱਛੇ ਜਾਣਗੇ ਟੋਟਲ 4 ਸਵਾਲ ਤੇ ਇਸ ਰਾਉਂਡ ਦੇ ਨਾਲ ਹੀ ਜਿਹੜੇ ਵੀ ਪੁਆਇੰਟਸ ਦੇ ਨੇ ਜਿੱਥੇ ਵੀ ਨੇ ਉਹ ਆਰਾਮ ਨਾਲ ਬਾਜ਼ੀ ਮਾਰ ਸਕਦੇ ਨੇ ਤੇ ਉਹ ਸਰਪ੍ਰਾਈਜ਼ਿੰਗ ਗਿਫਟ ਹੈਂਪਰ ਜਿੱਤ ਸਕਦੇ ਨੇ ਕਿਉਂਕਿ ਇਹ ਕੱਲਾ ਕੱਲਾ ਜਿਹੜਾ ਜਵਾਬ ਹੈ ਉਹੀ 20-20 ਨੰਬਰਾਂ ਦਾ 80 ਨੰਬਰ ਦਾ ਸਿੱਧਾ ਹੀ ਜੈਕਪੋਟ ਰਾਉਂਡ ਹੈ ਤੇ ਇਸ ਦੇ ਨਾਲ ਮੈਂ ਕਹਿੰਦੀ ਹਾਂ ਸ਼ੁਰੂ ਕਰਦੇ ਹਾਂ ਆਪਾਂ ਪਹਿਲੇ ਸਵਾਲ
ਇਹਦੇ ਵਿੱਚ ਤੁਹਾਨੂੰ ਇੱਕ ਸੌਂਗ ਦਾ ਸਕਰੀਨਸ਼ਾਟ ਦਿਖਾਇਆ ਜਾਊਗਾ ਤੇ ਤੁਸੀਂ ਉਹ ਸੌਂਗ ਗੈਸ ਕਰਨਾ ਕਿ ਕਿਹੜਾ ਸੌਂਗ ਹੈ ਠੀਕ ਹੈ ਜੀ ਤੇ ਉਹ ਸੌਂਗ ਪਹਿਲਾਂ ਬਜ਼ਰ ਦਬ ਕੇ ਸ਼ਾਂਤ ਰਹਿਣਾ ਹੈ ਓਕੇ ਫਿਰ ਆਪ ਕਿਹਨੇ ਪਹਿਲਾਂ ਬਜ਼ਰ ਦਬਿਆ ਸੀ ਉਹਨੂੰ ਜਵਾਬ ਦੇਣ ਦਾ ਮੌਕਾ ਦੇਵਾਂਗੇ ਠੀਕ ਹੈ ਜੀ ਤੇ ਤੁਸੀਂ ਰੱਖੋ ਪਹਿਲਾਂ ਸਕਰੀਨਸ਼ਾਟ ਹੈ ਹਾਂਜੀ ਡਾਇਮੰਡ ਬਿਲਕੁਲ ਸਹੀ ਜਵਾਬ 20 ਪੁਆਇੰਟਸ बजर प्रेस करना सब तो पहला जीने दी हां सुर्खी बिंदी वेरी गुड 20 पॉइंट्स अच्छा वो अलग वाओ यार वेनर यस थैंक यू वेरी गुड ना 20 पॉइंट्स ऐसे देना एरिया लास्ट क्वेश्चन ओके ਇਹਦੇ ਵਿੱਚ ਤੁਹਾਨੂੰ ਇੱਕ ਮੂਵੀ ਦਾ ਸਕਰੀਨਸ਼ਾਟ ਦਿਖਾਇਆ ਜਾਊਗਾ ਤੇ ਤੁਸੀਂ ਉਹ ਮੂਵੀ ਗੈਸ ਕਰਨੀ ਹੈ ਕਿ ਕਿਹੜੀ ਮੂਵੀ ਹੈ ਠੀਕ ਹੈ ਜੀ ਤੇ ਉਹੀ ਹੈ 30 ਸੈਕਿੰਡਸ ਦਾ ਟਾਈਮ ਮਿਲੇਗਾ ਤੇ ਉਹ ਮੂਵੀ ਹੈ ਸਕਰੀਨਸ਼ਾਟ ਹੈ ਹਾਂਜੀ ਜਟਨ ਜੁਲੀਆ ਜਟਨ ਜੁਲੀਆ ਵੈਰੀ ਗੁੱਡ ਸ਼ੁਕਰੀਆ 3-3 ਪੁਆਇੰਟ ਵੈਰੀ ਗੁੱਡ 20 ਪੁਆਇੰਟਸ ਅੱਛਾ ਮੈਨੂੰ ਇਹ ਦੱਸੋ ਕਿ ਚਿੜੀਆਂ ਦਾ ਚੰਬਾ ਹਨਾ ਗਰਲ ਸਕੁਐਡ ਦੇਖਣ ਨੂੰ ਮਿਲਿਆ ਕੁੜੀਆਂ ਇਕੱਠੀ ਪਲੈਨਿੰਗ ਕਰ ਰਹੀਆਂ ਨੇ ਜੋ ਜਿਸ ਫੇਸ ਤੋਂ ਨਿਕਲ ਰਹੀਆਂ ਨੇ ਉਹ ਚੀਜ਼ ਨੂੰ ਐਕਸਪਲੇਨ ਕੀਤਾ ਗਿਆ ਐਜ਼ ਅ ਗਰਲ ਸਕੁਐਡ ਤੁਹਾਨੂੰ ਸਭ ਤੋਂ ਸਟਰੈਂਥ ਕਿਹੜੀ ਚੀਜ਼ ਸੀ ਲੱਗੀ ਪੂਰੀ ਮੂਵੀ ਚ ਜੇ ਆਪਾਂ ਕਹਿ ਲਈਏ ਜਾਂ ਬੀਇੰਗ ਅ ਗਰਲ ਸਭ ਤੋਂ ਸਟਰੋਂਗੈਸਟ ਕੀ ਲੱਗਿਆ ਤੁਹਾਨੂੰ ਐਕਚੁਅਲੀ ਚਿੜੀਆਂ ਦਾ ਚੰਬਾ ਦੀ ਜੋ ਸਕ੍ਰਿਪਟ ਹੈ ਨਾ ਜੋ ਕਨਸੈਪਟ ਹੈ ਸਾਡਾ ਉਹੀ ਬਹੁਤ ਜ਼ਿਆਦਾ ਸਟਰੋਂਗ ਹੈ ਐਕਚੁਅਲੀ ਤਾਂ ਉਹ ਕੰਟੈਂਟ ਹੀ ਇੰਨਾ ਸਟਰੋਂਗ ਹੈ ਕਿ ਜਦੋਂ ਅਸੀਂ ਸ਼ੂਟ ਕਰਨ ਜਾਂਦੇ ਸੀ ਉਹ ਚੀਜ਼ਾਂ ਇੰਨੀ ਨੈਚੁਰਲ ਨਿਕਲ ਕੇ ਆਉਂਦੀਆਂ ਸੀ ਨਾ ਸੈੱਟ 'ਤੇ ਤਾਂ ਮੈਨੂੰ ਤਾਂ ਸਕ੍ਰਿਪਟ ਹੀ ਬਹੁਤ ਕੰਟੈਂਟ ਹੀ ਬਹੁਤ ਸਟਰੋਂਗ ਲੱਗਿਆ ਮੇਰੇ ਸਾਡੇ ਡਾਇਰੈਕਟਰ ਸਾਹਿਬ ਸਾਨੂੰ ਪਾਵਰਫੁਲ ਮੈਨੂੰ ਇਹ ਲੱਗਿਆ ਬਿਕੋਜ਼ ਇਹ ਚਾਰ ਕੁੜੀਆਂ ਇੱਕ ਸਕਰੀਨ ਤੇ ਜਦੋਂ ਕੰਮ ਕਰਦੀਆਂ ਨੇ ਨਾ ਬਹੁਤ ਡਿਫਿਕਲਟ ਮੰਨਿਆ ਜਾਂਦਾ ਹੈ ਪਰ ਅਸੀਂ ਜਦੋਂ ਸੀਨ ਕਰਦੇ ਸੀ ਨਾ ਹਰ ਕੋਈ ਇਹ ਚਾਹੁੰਦਾ ਸੀ ਕਿ ਕੋਈ ਕਿੱਦਾਂ ਬੈਸਟ ਕਰ ਸਕੇ ਮਤਲਬ ਹਰ ਕਿਸੇ ਨੇ ਆਪਣਾ ਬੈਸਟ ਔਰ ਉਹਨਾਂ ਨੂੰ ਜਦੋਂ ਬੈਸਟ ਦੇਖਦੇ ਸੀ ਸਾਡੇ ਅੰਦਰ ਹੋਰ ਪਾਵਰ ਆਉਂਦੀ ਸੀ ਕਿ ਅਸੀਂ ਵੀ ਇੱਦਾਂ ਕਰ ਸਕਦੇ ਹਾਂ ਤਾਂ ਜਿਹੜੀ ਚਾਰਾਂ ਦੀ ਟੀਮ ਸੀ ਨਾ ਉਹਨਾਂ ਆਪਸ 'ਚ ਹੀ ਬਹੁਤ ਪੋਜ਼ਿਟਿਵ ਵਾਈਬ ਸ਼ੇਅਰ ਕੀਤੀਆਂ ਸੀ ਜਿਹਦੇ ਤੋਂ ਆਈ ਥਿੰਕ ਸਾਡਾ ਪਰਫਾਰਮੈਂਸ ਵੀ ਵਧੀਆ ਦੇਖਣ ਨੂੰ ਮਿਲੀ ਬਿਲਕੁਲ ਸੋਰੀ ਟੂ ਇੰਟਰਪਟ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹੂੰਗੀ ਜਦੋਂ ਮੇਰੀ ਸਟੋਰੀ ਦਾ ਪਾਰਟ ਸ਼ੂਟ ਹੋ ਰਿਹਾ ਸੀ ਅਤੇ ਵੈਸੇ ਵੀ ਸ਼ੂਟ ਕਰਦੇ ਕਰਦੇ ਕਦੇ ਕਦੇ ਟਾਈਮ ਆਉਂਦਾ ਸੀ ਕਿ ਆਪਾਂ ਥੋੜ੍ਹਾ ਥੱਕ ਜਾਂਦੇ ਸੀ ਬਿਕੋਜ਼ ਦੇਰ ਵਾਜ਼ ਐਕਸ਼ਨ ਇਨ ਐਵਰੀਥਿੰਗ ਬਟ ਜਦੋਂ ਅਸੀਂ ਮੇਰਾ ਪਾਰਟ ਸ਼ੂਟ ਕਰ ਰਹੇ ਸੀ ਤਾਂ ਉੱਥੇ ਡੋਮੈਸਟਿਕ ਵਾਇਲੈਂਸ ਵਾਲਾ ਪਾਰਟ ਸੀ ਅਤੇ ਸੁਬਾਹ ਦੇ 4-5 ਵੱਜ ਰਹੇ ਸੀ ਬਟ ਨਾ ਇੱਕ ਮੂਮੈਂਟ ਆਇਆ ਉਦੋਂ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਜਦੋਂ ਮੈਂ ਆਪਣੇ ਅੰਦਰ ਰਿਅਲਾਈਜ਼ ਕੀਤਾ ਕਿ ਜਿਹੜੀ ਲੇਡੀਜ਼ ਜਾਂ ਜਿਹੜੇ ਲੋਕਾਂ ਨਾਲ ਮੁੰਡਿਆਂ ਨਾਲ ਵੀ ਹੁੰਦਾ ਹੋਊਗਾ ਜਿਨ੍ਹਾਂ ਨੂੰ ਇਹ ਸਭ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਕਿ ਉਹਨਾਂ ਦੇ ਅੰਦਰ ਕਿੰਨਾ ਦਰਦ ਭਰਿਆ ਹੋਊਗਾ ਅਤੇ ਮੈਂ ਉਹਨਾਂ ਨੂੰ ਰੈਪ੍ਰਜੈਂਟ ਕਰਨ ਜਾ ਰਹੀ ਹਾਂ ਔਨ ਸਕਰੀਨ ਅਤੇ ਉਨਾ ਹੀ ਜਜ਼ਬਾ ਡਬਲ ਹੋ ਜਾਂਦਾ ਸੀ ਅਤੇ ਹੋਰ ਐਨਰਜੀ ਭਰ ਜਾਂਦੀ ਸੀ ਸੋ ਦੈਟ ਇਜ਼ ਰੀਅਲੀ ਮੋਟੀਵੇਟਿੰਗ ਐਕਚੁਅਲੀ ਜੋ ਮੇਰਾ ਪਾਰਟ ਹੈ ਉਹ ਹਜੇ ਤੱਕ ਕਿਸੇ ਨੇ ਵੀ ਨਹੀਂ ਦੇਖਿਆ ਐਕਚੁਅਲੀ ਜੋ ਟ੍ਰੇਲਰ 'ਚ ਕਿਸੇ ਨੂੰ ਪਤਾ ਹੀ ਨਹੀਂ ਹੈ ਮੈਂ ਕੀ ਕੀਤਾ ਹੈ ਅਤੇ ਉਹਦੇ ਲਈ ਮੈਂ ਬਹੁਤ ਜ਼ਿਆਦਾ ਐਕਸਾਈਟਡ ਹਾਂ ਕਿਉਂਕਿ ਇੱਦਾਂ ਦਾ ਕਰੈਕਟਰ ਹਜੇ ਤੱਕ ਕਿਸੇ ਨੇ ਮੈਨੂੰ ਲੱਗਦਾ ਕੀਤਾ ਨਹੀਂ ਆ ਅਤੇ ਜੋ ਮੈਂ ਆਪਣਾ ਕਰੈਕਟਰ ਕਰ ਰਹੀ ਹਾਂ ਅਤੇ ਮੈਂ ਉਹਦੇ ਲਈ ਬਹੁਤ ਜ਼ਿਆਦਾ ਪੋਜ਼ਿਟਿਵ ਵੀ ਹਾਂ ਅਤੇ ਇਹ ਇੱਕ ਬਹੁਤ ਵਧੀਆ ਚੀਜ਼ ਆ ਕਿ ਉੱਦਾਂ ਦਾ ਕਰੈਕਟਰ ਵੀ ਉਹ ਕੁੜੀਆਂ ਨੂੰ ਵਧੀਆ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ ਮੈਨੂੰ ਲੱਗਦਾ ਇਸ ਮੂਵੀ ਤੋਂ ਬਾਅਦ ਉਹਨਾਂ ਨੂੰ ਬਹੁਤ ਵਧੀਆ ਰਿਸਪੈਕਟ ਮਿਲੂ ਸ਼ਿਵਜੋਤ ਤੁਸੀਂ ਐਜ਼ ਅ ਡੈਬਿਊ ਬਹੁਤ ਸਟਰੋਂਗ ਕਰੈਕਟਰ ਪਲੇ ਕੀਤਾ ਹਨਾ ਕੋਈ ਇਹੋ ਜਿਹੀ ਚੀਜ਼ ਜਿਹੜੀ ਤੁਹਾਡੇ ਕਿਰਦਾਰ ਦੀ ਸਾਨੂੰ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੋਵੇ ਤੇ ਤੁਸੀਂ ਚਾਹੁੰਦੇ ਹੋ ਕਿ ਬਈ ਮੈਂ ਉਹਨੂੰ ਆਪਦੀ ਅਸਲੀ ਲਾਈਫ 'ਚ ਵੀ ਇੰਪਲੀਮੈਂਟ ਕਰਾਂ ਉਹ ਚੀਜ਼ ਹਜੇ ਦੱਸ ਨਹੀਂ ਸਕਦਾ ਮੈਂ ਜੋ ਟਰਨਿੰਗ ਪੁਆਇੰਟਸ ਨੇ ਉਸ ਕਰੈਕਟਰ ਦੇ ਉਹ ਬਹੁਤ ਲਾਜਵਾਬ ਨੇ ਸ਼ਾਇਦ ਮੈਂ ਵੀ ਉਸ ਸਿਚੁਏਸ਼ਨ 'ਚ ਹੁੰਦਾ ਤਾਂ ਮੈਂ ਵੀ ਉਹੀ ਕਰਦਾ ਸੋ ਉਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੇਗਾ ਅਤੇ ਇੱਕ ਤੁਹਾਡਾ ਡਾਇਲੋਗ ਹੈ ਜਿਹੜਾ ਤੁਸੀਂ ਹੁਣ ਆਮੂ ਸਾਹਮਣੇ ਮਿਲੇ ਹੋ ਅਤੇ ਟ੍ਰੇਲਰ 'ਚ ਤਾਂ ਸੁਣ ਲਿਆ ਮੂਵੀ 'ਚ ਵੀ ਸੁਣਾਂਗੇ ਬਿਲਕੁਲ ਬਟ ਮੈਂ ਚਾਹੁੰਦੀ ਕਿ ਤੁਸੀਂ ਇੱਕ ਵਾਰੀ ਖੁਦ ਆਪਣੀ ਦਮਦਾਰ ਆਵਾਜ਼ ਦੇ ਨਾਲ ਜੀ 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 ਡਾਇਲੋਗ ਸੁਣਾਓ ਹਰ ਮਿੱਟੀ ਦੀ ਆਪਣੀ ਖਸਲਤ ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ ਇਹ ਪੰਜਾਬ ਦੀ ਮਿੱਟੀ ਹੈ ਰਣਧੀਰ ਸਿੰਘ ਜੀ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਕੇ ਸੂਰਬੀਰਤਾ ਦਾ ਜਾਗ ਪਾਇਆ ਬਹੁਤ
ਤੇ ਆਈ ਹੋਪ ਕਿ ਅਸੀਂ ਵੀ ਜਿੰਨੀਆਂ ਵੀ ਕੁੜੀਆਂ ਜਾਂ ਜਿੰਨੇ ਵੀ ਜਣੇ ਜਿੰਨੀਆਂ ਵੀ ਫੈਮਲੀਜ਼ ਇਹ ਮੂਵੀ ਦੇਖਣਗੀਆਂ ਤਾਂ ਉਹਨਾਂ ਹੀ ਡਬਲ ਇਨਸਪਾਇਰਡ ਹੈ ਤੋਂ ਫੀਲ ਕਰਨਗੀਆਂ ਹੈ ਨਾ ਤੇ ਹੁਣ ਮੈਂ ਚਾਹੁੰਦੀ ਹਾਂ ਕਿ ਆਪਾਂ ਪੁਆਇੰਟਸ ਪੁਆਇੰਟਸ ਆਮ ਕਰਦੇ ਜਿਹਦਾ ਤੁਸੀਂ ਅੰਦਰੋਂ ਅੰਦਰੀ ਦਿਲਾਂ 'ਚ ਗੱਲ ਚੱਲ ਰਹੀ ਹੈ ਵੀ ਆ ਪੁਆਇੰਟਸ ਆ ਛੇ ਦੀ ਪੁਆਇੰਟ ਨਹੀਂ ਨਹੀਂ ਪਰ ਜਦੋਂ ਮੈਂ ਬੋਲੂਗਾ ਨਹੀਂ ਇੱਥੇ ਮੈਂ ਬੋਲੂਗੀ ਕਿ ਨਹੀਂ ਜਦੋਂ ਚਿੜੀਆਂ ਦੇ ਚੰਬੇ ਦੀ ਸੱਚੀ ਗੱਲ ਚੱਲਦੀ ਆ ਨਾ ਤੇ ਅਸੀਂ ਦਿਲੋਂ ਕਨੈਕਟ ਹੁੰਦੇ ਆ ਅੱਜ ਵੀ ਮੈਂ ਸਮਝਾਉਣ ਬਟ ਬਹੁਤ ਚੰਗੀ ਗੱਲ ਹੈ ਅਸੀਂ ਇਹੀ ਜਜ਼ਬਾ ਆਈ ਹੋਪ ਕਿ ਅੱਗੇ ਵੀ ਇਸੇ ਤਰ੍ਹਾਂ ਬਣਿਆ ਰਹੇ ਤੇ ਅਸੀਂ ਤੁਹਾਨੂੰ ਇੱਥੇ ਸ਼ੋਅ ਤੇ ਮਿਲਦੇ ਰਹੀਏ ਹੁਣ ਮੈਂ ਪੁਆਇੰਟਸ ਅਨਾਊਂਸ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਕਿ ਮੇਰੇ ਕੋਲ ਆ ਕੇ ਤੁਸੀਂ ਵਿਰਾਜ ਅੱਗੇ ਸਮਝ ਜਾਓ ਤੁਸੀਂ ਆਪ ਤੇ ਸਾਡੇ ਅੱਜ ਦੇ ਇਸ ਸ਼ੋਅ ਦੇ ਵਿਨਰ ਨੇ ਵਿਦ 80 ਪੁਆਇੰਟਸ ਪ੍ਰਭ ਗਰੇਵਾਲ ਐਂਡ ਮਹਿਨਾ ਮੈਂ ਪੁਆਇੰਟਸ ਅੱਗੇ ਵੀ ਅਨਾਊਂਸ ਕਰਦਾ ਸ਼ਿਵਜੋਤ ਜੀ 40 ਪੁਆਇੰਟਸ ਵੈਰੀ ਗੁੱਡ ਤੇ ਸ਼ਰਨ ਜੀ ਤੇ ਨੇਹਾ ਜੀ 60 ਪੁਆਇੰਟਸ ਨੋਟ ਬੈਡ ਮੇਰੇ ਨਾਲ ਜੇ ਮੇਰਾ ਟੀਮ ਮੈਂਬਰ ਹੁੰਦਾ ਤਾਂ ਸਾਡੇ ਵੀ ਹਾਂ ਬੈਸਟ ਆਈ ਹੋਈ ਕਿਵੇਂ ਤਾਂ ਲੱਗਿਆ ਖੇਡ ਕੇ ਕਿਵੇਂ ਤਾਂ ਲੱਗਿਆ ਮਜ਼ਾ ਪ੍ਰਭ ਪ੍ਰਭ ਮੈਮ ਤੋਂ ਸਟਾਰਟ ਕਰਨੀ ਹਾਂ ਟ੍ਰੀਟਡ ਲਾਈਕ ਯੋਰ ਮਾਈਕ ਬਹੁਤ ਵਧੀਆ ਲੱਗਿਆ ਬਹੁਤ ਇੰਜੋਏ ਕੀਤਾ ਅਸੀਂ ਤੇ ਬਟ ਸਾਨੂੰ ਪਹਿਲਾਂ ਪਤਾ ਹੀ ਸੀਗਾ ਕਿ ਅਸੀਂ ਜਿੱਤ ਰਹੇ ਹਾਂ ਕਿਉਂਕਿ ਅਸੀਂ ਨਾਲ ਨਾਲ ਪੁਆਇੰਟਸ ਨੋਟ ਕਰੀ ਜਾ ਰਹੇ ਸੀਗੇ ਤੁਸੀਂ ਉਹਨਾਂ ਵੰਡਣ ਪਿੱਛੇ ਲੜ ਪਏ ਕੋਈ ਗੱਲ ਅਸੀਂ ਆਪੇ ਹੀ ਜਾਣਾ ਅਸੀਂ ਯੂ ਟੋਰਟੋਇਸ ਵਾਂਗੂ ਆ ਜੋ ਸ਼ੁਰੂ ਤੋਂ ਸਾਰਿਆਂ ਨੂੰ ਲੱਗਦਾ ਹੈ ਕਿ ਹਾਰ ਗਏ ਫਰੈਂਡ ਜਿੱਤ ਅੱਛਾ ਵੈਰੀ ਗੁੱਡ ਤੇ ਆਹ ਇਹ ਟਰਾਫੀ ਤੁਹਾਡੇ ਨਾਲ ਹੁੰਦੀ ਹੈ ਆਪਣੀ ਆਪਣੀ ਫੈਮਿਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ ਚਿੜੀਆਂ ਦਾ ਚੰਬਾ ਆਪਣੀਆਂ ਫੇਵਰੇਟ ਪੰਜਾਬੀ ਫਿਲਮਾਂ ਅਤੇ ਸ਼ੋਜ਼ ਦੇਖਣ ਲਈ ਸਬਸਕ੍ਰਾਈਬ ਕਰੋ ਪਿਟਾਰਾ ਦਾ ਅਫੀਸ਼ੀਅਲ YouTube ਚੈਨਲ ਤੇ ਪ੍ਰੈਸ ਕਰੋ ਬੈਲ ਆਈਕਨ ਕੋਈ ਵੀ ਲੇਟੈਸਟ ਅਪਡੇਟ ਮਿਸ ਨਾ ਕਰਨ ਲਈ